ਇਹਦੇ ਵਿੱਚ ਬੈਠ ਕੇ ਹੁਣ ਅਸੀਂ ਜਾ ਰਹੇ ਹਾਂ। Now is everybody going to this boat? ਅਸੀਂ ਸਾਰੇ ਬਿਲਕੁਲ ਦੇਤਾ ਹੀ ਦੱਸ ਹਸਨ ਅਲੀ ਸਾਹਿਬ ਆ ਰਹੇ ਨੇ ਠੀਕ ਜੀ। ਸਾਰੇ ਇੱਥੇ ਇਹਦੇ ਵਿੱਚ ਬੈਠ ਕੇ ਜਾ ਰਹੇ ਹਾਂ। ਆ ਜੀ ਬੋਟ ਹੈ ਠੀਕ ਹੈ। ਇਹਦੇ ਵਿੱਚ ਹੁਣ ਹਸਨ ਅਲੀ ਸਾਹਿਬ ਬੈਠਣਗੇ।